ਤੇ ਕਿਸੇ ਥਾਂ ਦੀ ਆ ਗਈ ਘਰ ਨੂੰ ਉਜਾੜਨ। ਤੁਹਾਨੂੰ ਮੁਝੇ ਭੂਤਨੀ ਕਹਾ, ਉਹੀ ਮੂੰਹ ਛਕੇ ਫੋਈ। ਹਾਂ ਤੈਨੂੰ ਕਿਹਾ ਭੂਤਨੀ ਕੁੱਤੀ ਹੈ, ਕਿੱਥੇ ਸਾਡੇ ਘਰ ਨੂੰ ਉਜਾੜਨ ਆ ਗਈ। ਚੁੱਪ ਕੁੱਤੀ, ਉਹੀ ਮੂੰਹ ਛਕੇ ਫੋਈ। ਹਾਏ ਚੀਨੀ ਚਕਾਰ, ਨੀ ਤੇਰੀ ਚਿੱਕੀ ਪੋਈ, ਤੇਰੀ ਮਾਂ ਦੀ ਚਿੱਕੀ ਪੋਈ, ਤੇਰੀ ਭੈਣ ਦੀ ਚਿੱਕੀ ਪੋਈ, ਤੁਹਾਡੇ ਖਾਨਦਾਨ ਦੀ ਚਿੱਕੀ ਪੋਈ, ਨੀ ਮਾਤਾ ਲੱਕ ਤੇ ਲੱਕ ਤੁਹਾਡੇ ਪਾਰਦੂ ਚੜੇਲ ਜਵਾਨੀ ਨੂੰ, ਉਹੀ ਮੂੰਹ ਛਕੇ ਪੋਈ। ਖੜਜਾ ਤੇਰੀ ਚਿੱਕੀ ਪੋਈ ਨੂੰ ਲਾਵਾ ਅੱਗ। ਆਜਾ ਆਜਾ, ਤੈਨੂੰ ਮੈਂ ਕਰਾਂ ਸਿੱਧੀ, ਤੈਨੂੰ ਆਹ ਤੈਨੂੰ ਵੱਡੀ ਆਈ ਹੈ ਘਰ ਦੀ ਅੰਬਰਦਾਰੀ ਬਣਨੀ। ਖੜਜਾ ਤੈਨੂੰ ਮੈਂ ਕਰਾਂ, ਤੈਨੂੰ ਤੋਰਾ, ਤੈਨੂੰ ਚੀਨਾ ਨੂੰ, ਤੈਨੂੰ ਡਰ ਗਿਆ ਹੋਣਾ ਕੋਈ ਹੋਰ ਹੈ ਤੇ ਤੋਂ ਜਿਹੜੀ ਚੜੇਲ ਹੋਈ ਹੈ, ਇਹਨਾਂ ਨੇ ਮੇਰੇ ਟੱਬਰ ਤੇ ਹੱਥ ਚੱਕਿਆ। ਬਾਪੂ ਅਸੀਂ ਤੇਰੇ ਟੱਬਰ ਦੀ ਵੱਜਦੀਆਂ ਨੇ। ਫਿਰ ਮੈਂ ਵੀ ਜੈਲਦਾਰਾਂ ਦੀ ਧੀ ਹੈ, ਸਾਰੀਆਂ ਭਾਸ਼ਾਵਾਂ ਜਾਣਦੀ ਹੈ। ਭਾਈ ਗੱਲ ਨੂੰ ਵਧਾਓ ਨਾ ਨਿਬੇੜੋ। ਮੈਂ ਆਪਣੇ ਹਿੱਸੇ ਦੀ ਜ਼ਮੀਨ ਸੂਜੀ ਦੇ ਨਾਲ ਕਰਾਉਣ ਲੱਗਿਆ। ਕੰਨ ਖੋਲ ਕੇ ਸੁਣ ਲਓ ਸਾਰੇ, ਸਾਡੇ ਨਿੱਕੇ ਨਿੱਕੇ ਦੀ ਮਾਂ ਮਰ ਗਈ ਸੀ, ਅਸੀਂ ਮਾਂ ਵਾਰੇ ਹੋ ਗਏ। ਰੱਬ ਨੇ ਸਾਨੂੰ ਕੋਲ ਮਟੋਲ ਜੀ ਮੰਮੀ ਦਿੱਤੀ। ਮੰਮੀ ਤੇਰੇ ਪੈਰਾਂ ਚ ਜੰਨਤ ਹੈ, ਤੇਰੇ ਪੈਰ ਕਿੱਥੇ ਨੇ? ਸਾਰੇ ਲੋਕਾਂ ਚ ਥੂ ਥੂ ਹੋ ਗਈ। ਮੈਨੂੰ ਮਾਫ਼ ਕਰ ਦੇ ਮੰਮੀ, ਮਾਫ਼ ਕਰ ਦੇ। ਸੰਤਰੇ ਰਲ ਮਿਲ ਕੇ ਰਹੋ, ਆਪਦੀ ਸੱਸ ਤੋਂ ਮਾਫ਼ੀ ਮੰਗੋ। ਸਰਪੰਚ ਸਾਹਿਬ, ਸਿੰਦਰ ਵੱਡੀ ਹੈ ਜੀ ਤੇ ਆਹ ਸੂਜੀ ਛੋਟੀ ਹੈ ਜੀ, ਚੱਲ ਸੂਜੀ ਮਾਫ਼ੀ ਮੰਗ। ਸੌਰੀ ਯੂ ਰਾਣੀ। ਨਾ ਨਾ ਮੰਮੀ, ਇਹ ਕਿਵੇਂ ਹੋ ਸਕਦਾ ਹੈ? ਸਿੰਦਰੇ ਮਾਫ਼ੀ ਮੰਗ ਮੰਮੀ ਤੋਂ, ਮਾਫ਼ੀ ਮੰਗ। ਮੈਂ ਵੀ ਸੌਰੀ ਆ ਮਦਰਲਾ। ਚੱਲ ਮਾਫ ਕਰ ਦੇ। ਹੁਣ ਸਾਡੀਆਂ ਖੁੱਲ ਗਈਆਂ ਅੱਖਾਂ, ਇਹਨਾਂ ਨੂੰ ਹੋ ਗਈ ਰਿਸ਼ਤੇ ਦੀ ਪਛਾਣ। ਕਹਿੰਦੇ ਹੁੰਦੇ